ਸੋ ਲੋਕ ਮਹੱਲਾ ਤੀ ਜਾ ਬਾਬਿਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ ਮੇਗਾ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ ਹਉ ਤਿਨ ਕੈ ਬਲਿਹਾਰਣ ਜਿਨਿ ਸਚ ਰਖਿਆ ਔਰ ਧਾਰ ਨਾਨਕ ਨਾਮੇ ਸਭ ਹਰੀਆਵਲੀ ਗੁਰ ਕੈ ਸਬਦ ਵਿਚਾਰ ਮਹਲਾ 3 ਬਾਬੀਹਾ ਏਵ ਤੇਰੀ ਤਖਾਣਾ ਉਤਰੈ ਜੇ ਸੋ ਕਰਹਿ ਪੋਕਾਰ ਨਦਰੀ ਸਤਗੁਰ ਪਾਈਐ ਨਦਰੀ ਉਪਜੈ ਪਿਆਰ ਨਾਨਕ ਸਾਹਿਬ ਮਨ ਵਸੈ ਵਿੱਚੋਂ ਜਾਹੇ ਵਿਕਾਰ ਪੌੜੀ ਇਕ ਜੈਨੀ ਉਜੜ ਪਾਏ ਤੁਰਹੋਂ ਖਵਾਇਆ ਤਿੰਨ ਮੁਖ ਨਹੀਂ ਨਾਮ ਨਾ ਤੀਰਥ ਨਾਇਆ ਹੱਥੀ ਸਿਰ ਖੋਹਾਏਨ ਪਦ ਕਰਾਇਆ ਅਥੀ ਸਿਰ ਖੋਹਾਇਨ ਪਦ ਕਰਾਇਆ ਕੋਚਲ ਰਹੇ ਦਿਨ ਰਾਤ ਸਬਦ ਨਾ ਪਾਇਆ ਤਨ ਜਾਤ ਨ ਪਤ ਨ ਕਰਮ ਜਨਮ ਗਵਾਇਆ ਮਨ ਝੂਠੇ ਵੇ ਜਾਤ ਝੂਠਾ ਖਾਇਆ ਬੇਨ ਸਬਦੈ ਆਚਾਰ ਨਾ ਕਿਨਹੀ ਪਾਇਆ ਗੋਰਮੁਖੇ ਓ ओंकार ਸਚ ਸਮਾਇਆ ਸ਼ਲੋਕ ਮੁਹੱਲਾ 3 ਸਾਮਣ ਸਰਸੀ ਕਾਮਣੀ ਗੁਰ ਸਬਦ ਦੀ ਵਿਚਾਰ ਨਾਨਕ ਸਦਾ ਸੁਹਾਗਣੀ ਗੁਰ ਕੈ ਹੇਤ ਅਪਾਰ ਮਹੱਲਾ ਤੀਜਾ ਸਾਮਣੁ ਤਜੈ ਗੁਣ ਬਾਹਰੀ ਜਿਸ ਦੂਜੈ ਭਾਇ ਪਿਆਰ ਨਾਨਕ ਪਰ ਕੀ ਸਾਰ ਨ ਜਾਣੈ ਸਭ ਸਿੰਗਾਰ ਖੁਆਰ ਸਭ ਸਿਗਾਰੁ ਖੁਆਰ ਨਾ पिर की सार न जाने सब सिगार खुआर पौड़ी सच्चा लख अपे हठ न पति जई ਇਕ ਗਾਵਹਿ ਰਾਗ ਪਰੀਆਂ ਰਾਗ ਨਾ ਭੀਜਈ ਇਕ ਨਚ ਨਚ ਕੋ ਰਹੇ ਤਾਲ ਭਗਤ ਨਾ ਕੀਜਈ ਇਕ ਅੰਨ ਨ ਖਾਹੇ ਮੂਰਖ ਤਿਨਾ ਕੀਜਈ ਰਸਨਾ ਹੋਈ ਬਹੁਤ ਕਿਵੇਂ ਨ ਤੀਜਈ ਕਰਮ ਬਧ ਹੈ ਕੈ ਲੋ ਖੱਪ ਮਰ ਜਈ ਲਾਹਾ ਨਾਮ ਸੰਸਾਰ ਅੰਮ੍ਰਿਤ ਪੀ ਜਈ ਹਰ ਭਗਤੀ ਆ ਸਨੇਹ ਗੁਰਮੁਖ ਕੀ ਜਈ ਸਲੋਕ ਮੁਹੱਲਾ ਤੀਜਾ ਗੁਰਮੁਖ ਮਲਾਰ ਰਾਗ ਜੋ ਕਰਹਿ ਤਿਨ ਮਨ ਤਨ ਸੀਤਲ ਹੋਇ ਗੁਰਬਬਦੀ ਏ ਕੋ ਪਛਾਣਿਆ ਏ ਕੋ ਸੱਚਾ ਸੋਏ ਮਾਨ ਤਨ ਸੱਚਾ ਸਚ ਮਨ ਸੱਚੇ ਸੱਚੀ ਸੋਏ ਅੰਦਰ ਸਚੀ ਭਗਤ ਹੈ ਸਹਜੇ ਹੀ ਪਤ ਹੋਏ ਕਲ ਜੁਗ ਮਹਿ ਘੋਰ ਅੰਧਾਰ ਹੈ ਮਨ ਮੁਖ ਰਹੋ ਨ ਕੋਏ ਸੇ ਬਡ ਪੱਗੀ ਨਾਨਕਾ ਜਿਨ ਗੁਰਮੁਖ ਪ੍ਰਗਟ ਹੋਏ ਮਹਲਾ ਤੀਜਾ ਏੰਦ ਵਰਸੈ ਕਰ ਦਇਆ ਲੋਕ ਮਨ ਉਪਜੈ ਚਾਓ ਜਿਸ ਕੈ ਹੁਕਮ ਇੰਦ ਵਰਸਦਾ ਤਿਸ ਕੈ ਸਦ ਬਲੇ ਹਾਰੈ ਜਾਉ ਗੋਰਾ ਮੁਖ ਸਬਦ ਸੰਹਾਲੀਐ ਸੱਚੇ ਕੇ ਗੁਣ ਗਾਓ ਨਾਨਕ ਨਾਮ ਰਤੇ ਜਨ ਨਿਰਮਲੇ ਸਹਜੇ ਸੱਚ ਸਮਾਓ ਪੌੜੀ ਪੂਰਾ ਸਤਿਗੁਰ ਸੇਵ ਪੂਰਾ ਪਾਇਆ ਉਰਾ ਸਤਗੁਰ ਸੇਵ ਪੂਰਾ ਪਾਇਆ ਪੂਰ ਕਰਮੁ ਛਿਟਾਇ ਪੂਰਾ ਸਬਦ ਮਨ ਵਸਾਇਆ ਪੂਰ ਗਿਆਨ ਧਿਆਨ ਮੈ ਲਚਕਾਇਆ ਹਾਰੇ ਸਰ ਤੀਰਥ ਜਾਣ ਮਨੁ ਆਨਾਇ ਸਬਦੁ ਮਾਰੈ ਮਨ ਮਾਰ ਤਨ ਜਣਦੀ ਮਾਇਆ ਦਰ ਸਚੈ ਸਚਿਆਰ ਸਚਾ ਆਇਆ ਕੋ ਛ ਨਾ ਸਕੈ ਕੋਏ ਜਾਂ ਖਸਮੈ ਪਾਇਆ ਨਾਨਕ ਸਚ ਸਲਾਹੇ ਲਿਖਿਆ ਪਾਇਆ ਸ਼ਲੋਕ ਮਹੱਲਾ ਪਹਿਲਾ ਕੋਲਹਾ ਦੇਂਦੇ ਬਾਵਲੇ ਲੈਂਦੇ ਵੱਡੇ ਨਿਲਜ ਤੁਹਾ ਖੱਡ ਨਾ ਮਾਵਈ ਤਕਲ ਬਨਹ ਛਜ ਦੇਨ ਹੈ ਦਵਾਈ ਦੇਨ ਦਵਾਈ ਸੇ ਮਰ ਹੈ ਜਿੰਨ ਕੋ ਦੇਨ ਸਜਾਹੇ ਦੇਨ ਦਵਾਈ से मर है जिनको देन से जाहे जिनको देन से जाहे नानक हुक्म न ना जा थे जाए समे नान ਨਿਕ ਹੁਕਮ ਨ ਜਪਈ ਕਿਥੈ ਜਾਏ ਸਮਾਹੇ ਫਸਲ ਅਹਾੜੀ ਏਕ ਨਾਮ ਸਾਮਣੀ ਸਚ ਨਾਉ ਮੈਂ ਮਹ ਦੂਦ ਲਿਖਾਇਆ ਖਸਮੈ ਕੈ ਦਰ ਜਾਏ मैं महदूद लिखाया खसमै कै दर जाए दुनिया के दर के तड़े के ते आवह जाए ਕਿਤੇ ਮੰਗ ਹੈ ਮੰਗਤੇ ਕਿਤੇ ਮੰਗ ਮੰਗ ਜਾਹੇ ਮਹੱਲਾ ਪਹਿਲਾ ਸੌ ਮਣ ਹਸਤੀ ਕਿਉ ਗੋੜ ਖਾਵੇ ਪੰਜ ਸੈ ਦਾਣਾ ਖਾਏ ਡੱਕੈ ਫੋਕੈ ਖਿਹੋ ਡਾਵੈ ਸਾਹ ਗਇ ਪਛੋਤਾਇ ਅੰਦੀ ਫੋਕ ਮੋਈ ਦੇਵਾਨੀ ਖਸਮ ਮਿੱਟੀ ਫਿਰੇ ਭਾਨੀ ਅੰਦੀ ਫੋਕ ਮੋਈ ਦੇਵਾਨੀ ਖਸਮ ਮਿੱਟੀ ਫਿਰੇ ਭਾਨੀ ਆਦਿ ਗੁਲਹਾ ਚੜੇ ਕਾ ਚੁਗਣ ਗੈਣ ਚੜੀ ਬਿੱਲ ਲਾਏ ਆਦਿ ਗੁਲਹਾ ਚੜੇ ਕਾ ਚੁਗਣ ਗੈਣ ਚੜੀ ਬਿੱਲ ਲਾਏ ਕਸਮੈਂ ਭਾਵੈ ਵਹੀ ਚੰਗਾ ਜੇ ਕਰੇ ਖੁਦਾਏ ਖੁਦਾਏ ਸਕਤਾ ਸਿਹੂ ਮਾਰੇ ਸੈ ਮਿਰਿਆ ਸਭ ਪੈ ਸਭ ਪਿਛੇ ਪੈ ਖਾਏ ਸਕਤਾ ਸਿਹੂ ਮਾਰੇ ਸੈ ਮਿਰਿਆ ਸਭ ਪਿਛੇ ਪੈ ਖਾਏ ਹੋਏ ਸਤਾਣ ਕੁਰੇ ਨਾ ਮਾਵੈ ਸਾਹ ਗਏ ਪਛੋਤਾਏ ਅੰਬਾ ਕੇ ਸਨੋ ਬੋਕ ਸੁਣਾਵੈ ਖਸਮੈ ਮੂਲ ਨ ਭਾਵੇ ਅਕ ਸਿਉ ਪ੍ਰੀਤ ਕਰੇ ਅਕ ਤਿੱਡਾ ਅਕ ਡਾਲੀ ਬਹਿ ਖਾਏ ਖਸਮੈ ਭਾਵੇ ਉਹ ਚੰਗਾ ਜੇ ਕਰੇ ਖੁਦਾਏ ਖੁਦਾਏ ਨਾ ਦੁਨੀਆਂ ਚਾਰ ਦਿਹਾੜੇ ਸੁਖ ਕੀ ਤੈ ਦੁਖ ਹੋਈ ਨਾਨਕ ਦੁਨੀਆਂ ਚਾਰ ਦਿਹਾੜੇ ਸੁਖ ਕੀ ਤੈ ਦੁਖ ਹੋਈ ਗੱਲਾਂ ਵਾਲੇ ਹਨ ਕਣੇਰੇ ਛੱਡ ਨਾ ਸਕੈ ਕੋਈ ਗੱਲਾਂ ਵਾਲੇ ਹਨ ਕਣੇਰੇ ਛੱਡ ਨਾ ਸਕੈ ਕੋਈ ਮੱਖੀ ਮਿੱਠੇ ਮਰਨਾ ਗਿਨ ਤੂੰ ਰਖਹਿ ਤੈਨ ਨੇੜ ਨ ਆਵੇ ਤਿਨ ਭਉ ਸਾਗਰ ਤਰਨਾ ਪੌੜੀ ਅਗਮ ਗੋਚਰ ਤੂੰ ਧਣੀ ਸੱਚਾ ਅਲਖ ਅਪਾਰ ਅਗਮ ਗੋਚਰ ਤੂੰ ਧਣੀ ਸੱਚਾ ਅਲਖ ਅਪਾਰ ਤੂ ਦਾਤਾ ਸਭ ਮੰਗਤੇ ਇਕੋ ਦੇਵਨ ਹਾਰ ਦਿਨੀ ਸੇਵਿਆ ਤਿਨੀ ਸੋਖੋ ਪਾਇਆ ਗੁਰਮਤੀ ਵਿਚਾਰ ਇਕ ਨਾਨੋ ਤੁਧ ਐਵੈ ਭਾਵਦਾ ਮਾਇਆ ਨਾਲ ਪਿਆਰੋ ਗੁਰ ਕੈ ਸਬਦ ਸਲਾਹੀਐ ਅੰਤਰ ਪ੍ਰੇਮ ਪਿਆਰ ਵੈਣ ਪ੍ਰੀਤੀ ਭਗਤ ਨ ਹੋਵਈ ਵੈਣ ਸਤਗੁਰ ਨ ਲੱਗੈ ਪਿਆਰ ਵੈਣ ਪ੍ਰੀਤੀ ਭਗਤ ਨ ਹੋਵਈ ਵੈਣ ਸਤਗੁਰ ਨਾ ਲੱਗੈ ਪਿਆਰ ਤੂੰ ਪ੍ਰਭ ਸਭ ਤਉਦ ਸੇਵਦੇ ਇਕ ਢਾਡੀ ਕਰੇ ਪੁਕਾਰ ਦੇਹਦਾਨ ਸੰਤੋਖਿਆ ਸੱਚਾ ਨਾਮੋਂ ਮਿਲੈ ਆਧਾਰ ਸਲੋਕ ਮਹੱਲਾ ਪਹਿਲਾ ਰਾਤੀ ਕਾਲ ਘਟੈ ਦਿਨ ਕਾਲ ਰਾਤੀ ਕਾਲ ਘਟੈ ਦਿਨ ਕਾਲ ਛਿਜੈ ਕਾਇਆ ਹੋਏ ਪਾਰਾਲ ਵਰਤਨ ਵਰਤਿਆ ਸਰਬ ਜੰਜਾਲ ਭੁੱਲਿਆ ਚੁੱਕ ਗਿਆ ਤਪ ਤਾਲ ਅੰਦਾ ਚਖ ਚਖ ਪਿਆ ਚੇਰੇ ਪਿਛੇ ਰੋ ਵਹਿ ਲਿਆ ਵਹਿ ਫੇਰੇ ਬਿਨ ਬੂਝੇ ਕੈਛ ਸੂਜੈ ਨਹੀਂ ਮੋਇਆ ਰੋਹੇ ਰੋਂਦੇ ਮਰ ਜਾਹੀ ਨਾਨਕ ਖਸਮੈ ਏਵੈ ਭਾਵੈ ਸੇਇ ਮੂਏ ਜਿਨ ਚਿਤ ਨ ਆਵੇ ਨਾਨਕ ਖਸਮੈ ਏਵੈ ਭਾਵੈ ਸੇਈ ਮੂਏ ਜਿਨ ਚਿਤ ਨ ਆਵੇ ਸੇਈ ਮੂਏ ਜਿਨ ਚਿਤ ਨ ਆਵੇ ਮਹੱਲਾ ਪਹਿਲਾ ਮੋਹ ਪਿਆਰ ਪ੍ਰੀਤ ਮੋਈ ਮੋਆ ਵੈਰਵਾਦੀ ਵੈਰਵਾਦੀ ਮੋਹ ਪਿਆਰ ਪ੍ਰੀਤ ਮੋਈ ਮੋਆ ਵੈਰਵਾਦੀ ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਵਨ ਗਿਆ ਰੂਪ ਵਿਣਸਿਆ ਦੁਖੀ ਦੇਹ ਰੁਲੀ ਕਿੱਥੋਂ ਆਇਆ ਕਹਿ ਗਿਆ ਕਿੱਥੋਂ ਆਇਆ ਕਹਿ ਗਿਆ ਕਿਹੋ ਨਾ ਸਿਓ ਕਿਹੋ ਸੀ ਕਿੱਥੋਂ ਆਇਆ ਕਹਿ ਗਿਆ ਕਿਹੋ ਨਾ ਸਿਓ ਕਿਹੋ ਸੀ ਮਨਮੁਖ ਗੱਲਾਂ ਗੋਈਆਂ ਕੀਤਾ ਚੌਰਲੀ ਨਾ ਨਕ ਸਚੇ ਨਾਮ ਬਿਨ ਸਿਰ ਖੋਰ ਪਤ ਪਾਟੀ ਨਾਨਕ ਸਚੇ ਨਾਮ ਬਿਨ ਸਿਰ ਖੋਰ ਪਤ ਪਾਟੀ ਪੌੜੀ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਅੰਤੇ ਹੋਏ ਸਖਾਈ ਬਾਜ ਗੁਰੂ ਜਗਤ ਬਉਰਾ ਨਾ ਆਵੇ ਸਾਰ ਨਾ ਪਾਈ ਸਤ ਗੁਰ ਸੇਵਹਿ ਸੇ ਪਰਵਾਣ ਜਨ ਜੋਤੀ ਜੋਤ ਮਿਲਾਈ ਸੋ ਸਾਹਿਬ ਸੋ ਸੇਵਕ ਤੇ ਹਾ ਜਿਸ ਭਾਣਾ ਮਨ ਵਸਾਈ ਆਪਣੇ ਭਾਣਾ ਕਹੋ ਕੈਨੇ ਸੁਖ ਪਾਇਆ ਅੰਦਾ ਅੰਦ ਕਮਾਈ ਆਪਣੇ ਭਾਣਾ ਕਹੋ ਕੈਨੇ ਸੁਖ ਪਾਇਆ ਅੰਦਾ ਅੰਦ ਕਮਾਈ ਬਿਖਿਆ ਕਦੇ ਹੀ ਰਜੈ ਨਹੀਂ ਬਿਖਿਆ ਕਦੇ ਹੀ ਰਜੈ ਨਹੀਂ ਮੂਰਖ ਭੁੱਖ ਨਾ ਜਾਏ ਬਿਖਿਆ ਕਦੇ ਹੀ ਰਜੈ ਨਹੀਂ ਮੂਰਖ ਭੁੱਖ ਨਾ ਜਾਏ ਦੂਜੈ ਸਭ ਕੋ ਲਗ ਬਿਗੁੱਤਾ ਬੇਨ ਸਤਿਗੁਰੂ ਬੂਜ ਨ ਪਾਈ ਸਤਿਗੁਰ ਸੇਵੇ ਸੋ ਸੁਖੁ ਹੋ ਪਾਏ ਜਿਸਨੋ ਕਿਰਪਾ ਕਰੇ ਰਜਾਈ ਸਲੋਕ ਮਹੱਲਾ ਪਹਿਲਾ ਸਾਰੰ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ ਸ਼ਰਮ ਧਰਮ ਤੋਂ ਨਾਨਕਾ ਜੇ ਧਨ ਪੱਲੇ ਪਾਏ ਸੋ ਧਨ ਮਿੱਤਰ ਨ ਕਾਂਢੀਐ ਜਿਤ ਸਿਰ ਚੋਟਾਂ ਖਾਏ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਂ ਫਕੀਰ ਜਿਨ ਕੈ ਪੱਲੈ ਧਨ ਵਸੈ ਤਿੰਕਾ ਨਾ ਫਕੀਰ ਜਿਨ ਕੈ ਹਿਰਦੈ ਤੂ ਵਸਹਿ ਤੇ ਨਰ ਗੁਣ ਗਹੀਰ ਮਹੱਲਾ ਪਹਿਲਾ ਦੁਖੀ ਦੁਨੀ ਸਹੇੜੀਐ ਜਾਇ ਤਲਗਹਿ ਦੁਖ ਜਾਇ ਤਾਂ ਲਗਹਿ ਦੁਖ ਨਾਨਕ ਸਚੇ ਨਾਮ ਬਿਨ ਕਿਸੈ ਨ ਲਥੀ ਭੁਖ ਨਾਨਕ ਸਚੇ ਨਾਮ ਬਿਨੁ किस न लथी भुख रूपी भुख न उतरे ज देखा तुख जेते रस शरीर के लग है दुख महला पहला ਅੰਦੀ ਕਮੀ ਅੰਧ ਮਨ ਮਨ ਅੰਧੈ ਤਨ ਅੰਧ ਅੰਦੀ ਕਮੀ ਅੰਧ ਮਨੋ ਮਨ ਅੰਧੈ ਤਨ ਅੰਧ ਅੰਦੀ ਕਮੀ ਅੰਧ ਮਨ ਮਨ ਅੰਧੈ ਤਨ ਅੰਧ ਕਿ ਕੜ ਲਾਇ ਕਿ ਆਥੀ ਹੈ ਜਾਂ ਟੁੱਟੈ ਪੱਥਰ ਬੰਧ ਬੰਦ ਟੋਟਾ 베ੜੀ ਨਹੀਂ ਨਾ ਤੁਲਹਾ ਨਾ ਹਾਥ ਨਾਨਕ ਸੱਚੇ ਨਾਮ ਵਿਣ ਕੇਤੇ ਡੁੱਬੇ ਸਾਥ ਮਹੱਲਾ ਪਹਿਲਾ ਲਖਮਣ ਸੋਇਨਾ ਲਖਮਣ ਰੂਪਾ ਲਖ ਸਾਹਾ ਸਿਰ ਸਾਹਾ ਲਖ ਲਸ਼ਕਰ ਲਖ ਵਾਜੇ ਨੇਜੇ ਲਖੀ ਘੋੜੀ ਪਾਤ ਸਾਹ ਲਖ ਲਸ਼ਕਰ ਲਖ ਵਾਜੇ ਨੇਜੇ ਲਖੀ ਘੋੜੀ ਪਾਤ ਸਾਹ ਜਿਥੈ ਸਾਇਰ ਉਲੰਘਣਾ ਅਗਨ ਪਾਣੀ ਅਸ ਕਹਾ ਕੰਧੀ ਦਿਸ ਨ ਆਵਈ ਧਾਹੀ ਪਵੈ ਕਹਾ ਨਾਨਕ ਉਥੈ ਜਾਣੀ ਹੈ ਸਾਹ ਕੇਈ ਪਾਤ ਸਾਹ ਪੌੜੀ ਇੱਕ ਨਾ ਗਲੀ ਜੰਜੀਰ ਬੰਦਰ ਬਾਣੀ ਐ ਬੱਦੇ ਛੋਟੇ ਸੱਚ ਸੱਚ ਪਛਾਣੀ ਐ ਲਿਖਿਆ ਪੱਲੇ ਪਾਏ ਸੋ ਸੱਚ ਜਾਣੀ ਐ ਹੁਕਮਿ ਹੋਏ ਕਮੇ ਹੋਏ ਨਬੇੜ ਗਿਆ ਜਾਣੀ ਐ ਭੌਜਲ ਤਾਰਨ ਹਾਰ ਸਬਦ ਪਛਾਣੀ ਐ ਚੋਰ ਝਾਰ ਜੂਆਰ ਪੀੜੇ ਕਾਣੀ ਐ ਨਿੰਦ ਕਲਾਇ ਤਬਾਰ ਮਿਲੇ ਹੜਵਾਣੀ ਐ ਚੋ ਪੀੜੇ ਕਾਣੀ ਐ ਨਿੰਦਕ ਲਾਇਤ ਬਾਰ ਮਿਲੇ ਹੜਵਾਣੀ ਐ ਗੁਰਮੁਖ ਸੱਚ ਸਮਾਏ ਸੋ ਦਰਗਹ ਜਾਣੀ ਐ ਗੁਰਮੁਖ ਸੱਚ ਸਮਾਏ ਸੋ ਦਰਗਾਹ ਜਾਣੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ